ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501 28521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਨਾਮ ਕੀ ਹੈ ਬਾਈ ਜੀ ਆਪਣਾ? ਨਾਮ ਹਰਮੀਤ ਸਿੰਘ ਜੀ। ਬਾਈ ਜੀ ਆਪਣੇ ਘਰ ਹੋਵੇ ਕੀ ਐਡਰੈਸ ਆ ਜੀ ਆਪਣਾ? ਪਿੰਡ ਸੁਖਾਨੰਦ ਜ਼ਿਲ੍ਹਾ ਮੋਗਾ, ਠੀਕ ਹੈ। ਵਾਂਦਰਾਂ ਦੇ ਰਾਹ ਤੇ ਆਪਣਾ ਘਰ ਹੈ। ਤੇ ਬਾਈ ਜੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ? ਬਹੁਤ ਵਧੀਆ ਰਿਜ਼ਲਟ। ਕਿੰਨੇ ਟਾਈਮ 'ਚ ਆਪਣੇ ਪਸ਼ੂ ਸੇਲ ਹੋਏ? ਅੱਜ ਆਪਣੇ ਕੋਲ ਕਿੰਨੇ ਨਾਗ ਵਿਕਾਊ ਆ ਜੀ? 4 ਨਾਗ ਵਿਕਾਊ ਜੀ। ਦੱਸੋ ਕੀ ਡਿਟੇਲ ਹੈ ਸਾਹਮਣੇ ਖੜੀ ਵੈਰ ਇਹ ਦੀ? ਦੂਜਾ ਸੂਆ ਵੜ ਸੂਈ ਹੈ ਜੀ। ਠੀਕ ਹੋ ਜੀ। ਘੰਟਾ ਹੋਗਾ ਸੂਈ ਨੂੰ। ਘੰਟਾ ਹੋ ਗਿਆ। ਜੇਰ ਜੂਰ ਪਈ ਨੇ ਵੀਰੇ? ਨਹੀਂ ਜੇਰ ਹਜੇ ਤਾਂ ਨਹੀਂ ਪਈ। ਠੀਕ ਹੋ ਜੀ। ਇੱਕ ਘੰਟਾ ਵੀ ਹੋਇਆ ਸੀ। ਘੰਟਾ ਹੋ ਗਿਆ ਬਾਈ ਜੀ ਸੂਈ ਨੂੰ। ਮਗਰ ਬੱਚਾ ਕੀ ਹੈ ਜੀ? ਮਗਰ ਬੱਚਾ ਬਾਈ ਮਗਰ ਬੱਚਾ ਆਹ। ਤੇ ਪਿਛਲੇ ਸੂਏ ਦਾ ਕੀ ਦੁੱਧ ਦਾ ਰਿਕਾਰਡ ਰਕੂਡ ਆ ਜੀ? ਇਹਦਾ ਜੀ 22 ਕਿਲੋ ਦਾ ਪਿਛਲੇ ਸੂਏ ਦਾ ਪਹਿਲਾਂ ਦਾ। ਤੇ ਐਸ ਵਾਰੀ ਕੀ ਆਪਾਂ ਨੂੰ ਆਸ ਆਈ ਹੈ? ਇਹਦਾ ਨਾ ਬਾਈ ਮੈਂ ਤੁਹਾਨੂੰ ਦੱਸਦਾ, ਇਹਦਾ ਇੱਕ ਥਾਣ ਪੱਸ ਮੈਣੀ ਜੀ। ਮੈਨੂੰ ਉਹ ਸਹੀ ਆ, ਮਿੱਠਾ ਮੁੱਠਾ ਉਹ ਤੇ ਮਤਲਬ ਵੀ ਤਿੱਲਾਂ ਵਾਲਾ ਕੰਮ ਹੀ ਆ ਜੀ। ਹੁਣ ਠੀਕ ਹੈ। ਤਿਲ ਚੀਰ ਵੇਚਾਂਗੇ। ਠੀਕ ਹੋ ਜੀ। ਦੁੱਧ ਦੇ ਦੂਗੀ 20 ਤੋਂ ਵੱਧ ਹੁਣ ਵੀ ਤਾਂ ਨੰਬਰਾਂ ਚ। ਠੀਕ ਹੋ ਜੀ। ਤੁਸੀਂ ਹਵਾਨਾ ਦੇਖ ਸਕਦੇ ਹੋ। ਇਹ ਗੱਲ ਬੜਾ ਵਧਗਾ ਆਉਂਦਾ ਹੈਗਾ। ਹਾਂਜੀ। ਤੇ ਉਹ ਆਉਂਦਾ ਵੀ ਇੱਕੋ ਜਿਹਾ, ਪਰ ਐ ਪਤਾ ਨਹੀਂ ਜਾਲੀ ਜੂਲੀ ਚ ਨੁਕਸ ਪੈ ਗਿਆ, ਐ ਨਹੀਂ ਪਤਾ। ਤੇ ਹੁਣ ਵੀ ਤਿੱਲਾਂ ਜੀ ਆਪਾਂ ਵੇਚਾਂਗੇ। ਠੀਕ ਹੋ ਜੀ। ਇੱਕ ਬਾਈ ਇਮਾਨਦਾਰੀ ਹੁੰਦੀ ਹੈ ਜਿਹੜੀ ਬਾਈ ਨੇ ਦਿਖਾਈ ਆ। ਆਮ ਤੌਰ ਤੇ ਇਹ ਗੱਲਾਂ ਕੋਈ ਦੱਸਦਾ ਨਹੀਂ। ਕਿਹੜਾ ਥਾਣਾ ਬਾਈ ਜੀ ਉਹ? ਥਾਣ ਮੂਰਲਾ ਜੀ, ਪਰਲਾ ਥਾਣਾ। ਤੁਹਾਨੂੰ ਦਿਖਾ ਵੀ ਦਿੰਨੇ ਆ ਬਾਈ ਜੀ। ਤੂੰ ਐ ਨਹੀਂ ਗੱਲ ਪਸਮਾ ਹੁਣ ਵੀ ਬੋਲਾ ਆਉਂਦਾ ਜੀ। ਠੀਕ ਹੋ ਜੀ। ਹੋ ਸਕਦਾ ਅੱਧਾ ਨਿਕਲਿਆ ਹੋਵੇ, ਹੋ ਸਕਦਾ, ਪਰ ਆਪਾਂ ਚੱਲ ਮੰਨ ਕੇ ਦੇਵਾਂਗੇ। ਆਹ ਲਾ ਥਾਣਾ ਬਾਈ। ਮਾੜੀ ਕੱਢ ਲਓ ਬਾਹਰ, ਆਪਾਂ ਧੋਰਾ ਦਿਖਾ ਦਈਏ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਜਾਤ ਸੀ। ਰੰਗ ਰੂਪ ਦੀ ਸੋਹਣੀ ਆ। ਰੰਗ ਰੂਪ ਦੀ ਸੋਹਣੀ ਆ। ਹਵਾਨਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹਵਾਨਾ। ਆ ਜਾਓ ਬਾਈ ਜੀ। ਸੋਹਣਾ ਪ੍ਰਿੰਟ ਆ। ਥਣਾ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਜੀ। ਫੇਰ ਦੱਸਣਾ ਚਾਹੁੰਦੇ ਆ, ਇੱਕ ਥਾਣਾ ਘੱਟ ਚੱਲਦਾ, ਤਿੱਲਾਂ 'ਚ ਬਾਈ ਵੇਚ ਰਿਹਾ। ਆਪ ਹੀ ਦੱਸਿਆ ਬਾਈ ਨੇ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਦੱਸਿਆ। ਆਸ ਆ ਵੀ ਹਜੇ 20 ਲੀਟਰ ਦੁੱਧ ਕੱਢੂਗੀ ਵੈੜ। ਕੀ ਮੁੱਲ ਰੱਖਿਆ ਜੀ ਆਪਾਂ ਇਹਦਾ? ਇਹਦਾ ਹੀ ਫਿਕਸ ਮੁੱਲ 38000 ਹੈ ਜੀ। 38000 ਮਾਨਤਾਨ ਹੋ ਜੂਗਾ? ਹਾਂਜੀ, ਮਾਨਤਾਨ ਹੋ ਜੂ। ਘਰੇ ਆਏਗਾ ਤਾਂ ਅਸੀਂ ਨਾਲ ਵਾਲਾ ਕੰਮ ਹੈ ਜੀ ਹੁਣ। ਠੀਕ ਹੋ ਜੀ। ਫਿਕਸ ਪ੍ਰਾਈਸ ਆ ਬਾਈ ਇਹਦਾ 38000 ਪ੍ਰਾਈਸ ਆ। ਤੇ ਇਹਦਾ ਕੀ ਆ ਜੀ ਡਿਟੇਲ ਇਹਦੀ ਵੈੜ ਦੀ? ਵੈੜ ਆ ਜੀ, ਪਹਿਲਾ ਸੂਆ ਸੂਣਾ ਜੀ। ਕਿੰਨੇ ਦਿਨਾਂ ਦੀ ਕੱਚੀ ਹਜੇ ਜੀ ਇਹ? ਦਿਨ ਲੈ ਜੂ ਜੀ, 2-4 ਦਿਨ ਲਊਗਾ। 2-4 ਦਿਨਾਂ ਦੀ ਕੱਚੀ ਆ। ਰੰਗ ਰੂਪ ਦੀ ਸੋਹਣੀ ਆ ਵੀਰੇ। ਥਣਾ ਦੀ ਕੁਆਲਿਟੀ ਦੇਖ ਸਕਦੇ ਆ। 22-23 ਲੀਟਰ ਦੁੱਧ ਦੀ ਆਸ ਹੈਗੀ। ਕੱਢ ਲਓ ਬਾਹਰ ਮਾੜੀ ਜੀ, ਵਿਖਾ ਦਈਏ। ਭਲਾ ਕਰੀਆਂ ਫਿਰਨਾ, ਗੁੜ ਦਾ ਪਾ ਦੇ ਠੰਡ ਕਰਕੇ। ਠੀਕ ਹੋ ਜੀ। ਭਾਲ ਹੋ ਗਈ ਬਾਈ। ਇੱਕ ਸਾਈਡ ਕੱਦ ਕਾਟ ਦੀ ਚੰਗੀ ਆ। ਰੰਗ ਰੂਪ ਦੀ ਸੋਹਣੀ ਆ। ਸੋਹਣਾ ਪ੍ਰਿੰਟ ਆ। ਤੋਰਾ ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਭਾਲ ਹੋਈ ਵੀ ਆ ਬਾਈ। ਜਿਹੜੇ ਆਮ ਪਸ਼ੂ ਰੱਖਦੇ ਆ ਘਰਾਂ 'ਚ, ਉਹਨਾਂ ਨੂੰ ਤਾਂ ਪਤਾ ਹੀ ਵੀ ਭਲਾਂ ਚੱਕੀਆਂ ਜਾਂਦੀਆਂ ਹੁੰਦੀਆਂ, ਐਡੀ ਖਾਸ ਗੱਲ ਨਹੀਂ। ਪਰ ਫਿਰ ਵੀ ਬਾਈ ਤੁਸੀਂ ਆਓ ਤਸੱਲੀ ਕਰਕੇ ਫੇਰ ਲੈ ਕੇ ਜਾਓ। ਬਾਈ ਜੀ ਕਿੰਨੇ ਦਿਨਾਂ ਦੀ ਕੱਚੀ ਹਜੇ ਇਹ ਜੀ? 2-4 ਦਿਨਾਂ ਦੀ ਕੱਚੀ ਆ। ਕੀ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ? ਮੁੱਲ ਦਾ 60000 ਹੈ। ਠੀਕ ਹੋ ਜੀ। ਇਹਦਾ ਹੋ ਜੂਗਾ ਭਰਾ ਮੌਕੇ ਤੇ ਮਾਨਤਾ ਨੇ ਜੀ? ਹਾਂ ਬਸ ਥੋੜਾ ਘਣਾ ਹੋ ਜੂ। ਠੀਕ ਹੋ ਜੀ। ਅੱਗੇ ਕੀ ਇਹ ਡਿਟੇਲ ਆ ਜੀ ਇਹਦੀ? ਇਹ ਪਹਿਲਾ ਸੂਆ ਹੈ ਜੀ। ਇਹ ਵੀ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ? ਇਹ ਜੀ ਮੰਨ ਲਓ ਵੀ 5-4 ਦਿਨ ਇਹ ਲਊਗੀ ਜੀ। ਕ੍ਰਾਸ ਬਰੀਡ ਦੀ ਹੈ। ਇਹਦੇ ਵੀ ਬਈ ਭਲਾ ਹੋਈਆਂ, ਹਲਕੀਆਂ ਆਈਆਂ। 5-4 ਦਿਨਾਂ ਦੀ ਕੱਚੀ ਆ। ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ। 25 ਕਿਲੋ ਪਹਿਲਾਂ ਨਹੀਂ ਬਈ ਆਸ ਹੈਗੀ 25 ਲੀਟਰ ਦੁੱਧ ਦੇਣ ਦੀ। ਤੋਰਾ ਤੁਸੀਂ ਦੇਖ ਸਕਦੇ ਹੋ। ਸੋਹਣਾ ਹਵਾਨਾ ਬਾਈ। ਭਲ ਹੋਈ ਵੀ ਇੱਕ ਪਾਸੇ ਹਲਕੀ ਜੀ, ਪਰ ਭਲਾਂ ਹਟ ਜਾਂਦੀਆਂ। ਪਰ ਫਿਰ ਵੀ ਬਾਈ ਤੁਸੀਂ ਆਓ ਤਸੱਲੀ ਕਰਕੇ ਫੇਰ ਲੈ ਕੇ ਜਾਓ। ਰੰਗ ਰੂਪ ਦੀ ਸੋਹਣੀ ਆ। ਥਣਾ ਦੀ ਕੁਆਲਿਟੀ ਸ਼ਾਨਦਾਰ ਆ। ਚੰਗਾ ਤੋਰਾ ਬਾਈ ਜੀ ਬੈਠਦਾ। 5-7 ਦਿਨਾਂ ਦੀ ਕੱਚੀ ਆ। ਆਸ ਆ ਵੀ 20 ਤੋਂ 25 ਲੀਟਰ ਦੁੱਧ ਪਾਊਗੀ ਬਾਈ ਜੀ। ਇਹਦਾ ਕੀ ਮੁੱਲ ਰੱਖਿਆ ਜੀ ਆਪਾਂ? ਇਹਦਾ ਵੀ 60000 ਹੈ। ਠੀਕ ਹੋ ਜੀ। ਹੋ ਜੂ ਮੌਕੇ ਤੇ ਵੀਰ ਮੰਨਦਾ? ਠੀਕ ਹੋ ਜੀ। ਅੱਗੇ ਆ ਜਾਓ। ਇਹਦੀ ਕੀ ਡਿਟੇਲ ਹੈ ਜੀ? ਇਹ ਜੀ ਤੀਜਾ ਸੂਆ ਵੈੜ ਨੂੰ ਸੂਣਾ ਜੀ। ਸੂਣਾ ਕਿੰਨੇ ਦਿਨਾਂ ਦੀ ਕੱਚੀ ਹੈ ਜੀ? ਤੂੰ ਸੀਲ ਠੰਡੀ ਫੁੱਲ ਆਪਣਾ ਦੋਨੇ ਪਾਈ ਬੈਠੇ ਰੋ ਜਾਏ। ਠੀਕ ਹੋ ਜੀ। ਇਹ 8-9 ਦਿਨਾਂ ਦੀ ਕੱਚੀ ਹੈ ਜੀ। ਇਹ ਵੀਰੇ 8-9 ਦਿਨਾਂ ਦੀ ਕੱਚੀ ਆ ਹਜੇ। ਦੁੱਧ ਦਾ ਕੀ ਰਿਕਾਰਡ ਹੁੰਦਾ ਵੀਰੇ ਇਹਨਾਂ ਦਾ? 16 ਕਿਲੋ ਦਾ ਰਿਕਾਰਡ ਦੱਸਣਾ। ਠੀਕ ਹੋ ਜੀ। ਕੱਢ ਲਓ ਬਾਹਰ, ਵੇਖ ਸਕਦੇ ਹੋ ਵੀ ਤੁਸੀਂ। ਚੰਗੀ ਆ। ਸੀਲ ਠੰਡੀ ਚੰਗੀ ਆ। ਤੁਸੀਂ ਵੇਖ ਹੀ ਲਿਆ। ਹੱਥ ਹੁੱਥ ਲਾਇਆ ਬਾਈ ਨੇ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। 8-10 ਦਿਨਾਂ ਨੂੰ ਹਜੇ ਹੋਰ ਹਵਾਨਾ ਭਰ ਜਾਣਾ ਵੈੜਦਾ। ਆ ਜਾਓ ਬਾਈ ਜੀ। ਮੂੰਹ ਮੱਥੇ ਦੀ ਚੰਗੀ ਆ ਬਾਈ ਜੀ।
ਬਾਈ ਜੀ ਇਹਦਾ ਕੀ ਮੁੱਲ ਕਰਦੇ ਆ ਇਹਦਾ ਫਿਕਸ ਮੁੱਲ 35000 ਜੀ। ਠੀਕ ਹੋ ਜੀ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ। ਆਪਣਾ 98774 ਜੀ ਹਾਂਜੀ 32784 ਇੱਕ ਵਾਰ ਫਿਰ ਬੋਲ ਦਿਓ। 98774 32784। ਇਹ ਬਾਈ ਦਾ ਕੰਟੈਕਟ ਨੰਬਰ ਹੈ। ਜੇ ਸਾਰੇ ਨਗਾਂ ਵਿੱਚੋਂ ਕੋਈ ਵੀ ਨਾਗ ਕਿਸੇ ਭਰਾ ਨੂੰ ਪਸੰਦ ਆਉਂਦੇ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਥੈਂਕ ਯੂ ਬਾਈ ਜੀ।